वाहिगुरु जी का खालसा, वाहिगुरु जी की फतेह। स्टेपिंग स्टोन पंजाबी रीडर 5 विच तुहाडा सारयां दा स्वागत है। मैं अरशिंदरपाल कौर अज तुहाडे लई पाठ नंबर 11 लै के हाजिर हाँ। चलो चलिए नवा पाठ सीखिए। बुलिंग दा हल। सब तो पहला बच्चों असी ये जानांगे कि बुलिंग हुंदी की है। जदों कोई तुहानू तंग करदा है, ठीक है, सो ओनू कहिंदे बुलिंग। बिना कारण तुहानू कोई तंग करे, ट्रबल करे, वह बुलिंग हुंदी है, राइट। सो कई बारी लोग अनजाणे विच ही किसी नू तंग करन लग जांदे, उन्हां बारे उन्हां नू पता नहीं हुंदा। सो ये पाठ सानू इहो जिहियां सारियां गल्लां दसेगा जिहड़ियां कि बुलिंग दा हल की है, किवें असीं इस तों बचना है, असीं आप भी उस तरह दे नहीं बनना। सो ये सारियां गल्लां असीं इहदे विच सिखांगे इस पाठ दे विच। जिस तरह असीं हमेशा करदे हाँ कि पाठ पढ़न तों पहलां असीं उहदी वोकैबलरी जिहड़ी है उहनूं सिखदे हाँ तां जो पाठ सिखना सौखा हो जाए, ठीक है। सो सब तों पहलां लभणा, टू फाइंड, हल, सोल्यूशन, घट, लैस, सगों, इनफैक्ट, चाहिदा, चाहिदी, शुड, वट वी शुड डू, वट वी शुडन डू, राइट। घटाउणा, टू रिड्यूस, वध, मोर, उपदेश, टीचिंग, वांग, वर्गे, तरह, लाइक, मुश्किल, प्रॉब्लम्स, जे जा जेकर, इफ, ओ वी, दैट टू। जेकर पाठ पढ़ते पढ़ते सानू कोई होर औखा शब्द आएगा तो मैं नाल नाल तुहाडे लई उहनू भी एक्सप्लेन करांगी। बच्चों शायद मैं थोड़ा रुक के चलां क्योंकि पाठ विच तुसी चंगी तरह सीख सको, ये साडा मकसद है। बुलिंग घटाउण बारे की करना चाहिदा है? मैं पहलां दस्या सी कि बुलिंग की हुंदी है। जदों कोई बिना कारण तुहानूं तंग करदा है वह बुलिंग हुंदी है, किसी नूं ट्रबल करना, तंग करना, राइट। सो इहनूं क्योंकि ये चंगी चीज़ नहीं है, इहनूं खत्म ही करना चाहिदा है, राइट, जिथों तक हो सके। सो बुलिंग घटाउण बारे की करना चाहिदा है? वट वी शुड डू टू स्टॉप बुलिंग, राइट। सो जेकर कोई सिख बच्चा स्कूल विच तंग है तां उसनूं अपने टीचर नाल, प्रिंसिपल नाल अते माँ बाप नाल इस बारे गल करनी चाहीदी है अते इस मुश्किल दा हल लभना चाहीदा है, सल्यूशन लभना चाहीदा है, ठीक है। सो बुलिंग नूं घटाउण लई तुसी अपनी क्लास विच अपने बारे विच दसो। जूड़े दा की मतलब है? तुसी घर विच की खाने खांदे हो? तुसी केड़े त्योहार मनाउंदे हो? तुसी अपने दोस्तां नूं दसो कि एक सिख दे केसां, पटके जां पग नूं बिना इजाजत दे हाथ नहीं लाउणा चाहीदा। अपने स्कूल दे दोस्तां नूं की दसना है कि किसी भी सिख बच्चे दे केसां, पटके जां पग नूं बिना इजाजत दे हाथ नहीं लाउणा चाहीदा। इजाजत की? परमिशन, है ना। सानूं पहलां बच्चे क्यूरियस हुंदे आ, सम टाइम उहनां नूं हुंदा कि इहदे सिर ते की हैगा, है ना। सो उहनां नूं उन्हां दी क्यूरियोसिटी जिहड़ी हुंदी है, उत्सुकता हुंदी है, वह जानना चाहुंदे आ, ते ओ कई वारी तुहाडे जूड़े नूं टच करना चाहुणगे, हथ लाउणा चाहुणगे, पर उन्हां नूं बिना इजाजत नहीं करना चाहीदा। इह चीज़ परमिशन तों बिना नहीं, ठीक है। सो क्यूरियोसिटी एक थां ते आ, पर किसे नूं इस तरह नहीं करना चंगा लगदा, ठीक। इस तरह करना सिखां नूं चंगा नहीं लगदा। जे असीं किसे दी चीज़ जां शरीर नूं उन्हां तों पुछे बिना हाथ लाइए तां किसे नूं भी इह चंगा नहीं लगदा, आपां नूं सारयां नूं पता है, ठीक है। जे उह पग जां पटके बारे जानना चाहुंदे हन तां तुहाडे नाल गल करन, तुसीं उन्हां नूं पग दी महानता जां शान बारे दसो कि तुसीं पग क्यों बन्नदे हो, तुहाडे सिर ते पग क्यों है, इह तुहाडे वालां नूं ढकण लई है, इह साडे धर्म दी निशानी है, असीं अपने केसां दा सत्कार करन लई पग नूं सिर ते बन्नदे हाँ। सो सारियां गल्लां इह तुहानूं
ਜਿਹੜੀਆਂ ਹੈਗੀਆਂ ਉਹ ਬੱਚੇ ਜੇ ਜਾਣਨਾ ਚਾਹੁਣ ਤੇ ਤੁਸੀਂ ਉਹਨਾਂ ਨੂੰ ਦੱਸ ਸਕੋ, ਠੀਕ ਹੈ? ਸੋ ਇਸ ਤਰ੍ਹਾਂ ਤੁਸੀਂ ਗੱਲ ਕਰੋਗੇ। ਇਸ ਤਰ੍ਹਾਂ ਤੁਹਾਡੀ ਕਲਾਸ ਦੇ ਬੱਚੇ ਅਤੇ ਟੀਚਰ ਤੁਹਾਡੇ ਬਾਰੇ ਜਾਣ ਜਾਣਗੇ। ਜਾਣ ਜਾਣਗੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਬਹੁਤ ਵੱਖਰੇ ਨਹੀਂ ਹੋ, ਤੁਸੀਂ ਵੀ ਆਮ ਲੋਕਾਂ ਵਾਂਗ ਆਪਣੇ ਘਰ ਵਿੱਚ ਆਮ ਜ਼ਿੰਦਗੀ ਜਿਉਂਦੇ ਹੋ। ਤੁਹਾਡੇ ਵਾਲ, ਜੂੜਾ ਅਤੇ ਗੁੱਤ ਤੁਹਾਡੇ ਧਰਮ ਦੀ ਨਿਸ਼ਾਨੀ ਹਨ। ਯਾਦ ਰੱਖੋ ਕਿ ਕੋਈ ਬੱਚਾ ਕਿਸੇ ਨਾਲੋਂ ਘੱਟ ਨਹੀਂ ਅਤੇ ਕੋਈ ਕਿਸੇ ਤੋਂ ਵੱਧ ਨਹੀਂ, ਸਭ ਬਰਾਬਰ ਹਨ। ਸਾਰੇ ਬਰਾਬਰ ਹਨ, ਮੀਨਿੰਗ ਸਾਰੇ ਈਕੁਅਲ ਹਨ, ਠੀਕ? ਸਿੱਖੀ ਸਾਨੂੰ ਇਹ ਹੀ ਸਿਖਾਉਂਦੀ ਹੈ। ਜੇ ਤੁਸੀਂ ਕਿਸੇ ਵੀ ਬੱਚੇ ਨੂੰ ਇਕੱਲਾ ਦੇਖੋ ਜਾਂ ਉਦਾਸ ਦੇਖੋ ਤਾਂ ਤੁਸੀਂ ਉਸ ਨਾਲ ਗੱਲ ਕਰੋ, ਉਸ ਕੋਲੋਂ ਉਸਦੀ ਮੁਸ਼ਕਿਲ ਬਾਰੇ ਪੁੱਛੋ। ਜੇਕਰ ਮਦਦ ਕਰ ਸਕਦੇ ਹੋ ਤਾਂ ਉਹ ਵੀ ਕਰੋ। ਕਿਉਂ ਕੋਈ ਉਦਾਸ ਹੁੰਦਾ ਹੈ? ਉਹਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਕਿਸੇ ਤਰ੍ਹਾਂ ਦੀ ਉਹਨੂੰ ਕੋਈ ਟ੍ਰਬਲ ਕਰ ਰਿਹਾ ਹੁੰਦਾ ਹੈ, ਇਸ ਕਰਕੇ ਕੋਈ ਉਦਾਸ ਹੁੰਦਾ ਹੈ। ਵੈਸੇ ਕੋਈ ਉਦਾਸ ਹੋਣਾ ਨਹੀਂ ਚਾਹੁੰਦਾ, ਹਰ ਕੋਈ ਖੁਸ਼ ਰਹਿਣਾ ਚਾਹੁੰਦਾ ਹੈ ਨਾ। ਸੋ ਇਹ ਨਿਸ਼ਾਨੀ ਆ, ਜੇ ਕੋਈ ਕੋਈ ਬਹੁਤ ਉਦਾਸ ਹੋਵੇ, ਜ਼ਰੂਰ ਉਹਨੂੰ ਕੋਈ ਚੀਜ਼ ਤੰਗ ਕਰ ਰਹੀ ਹੈ, ਇਸ ਕਰਕੇ ਉਦਾਸ ਹੈ। ਤੇ ਤੁਸੀਂ ਜੇਕਰ ਉਹਦੀ ਮਦਦ ਕਰ ਸਕਦੇ ਹੋ ਤਾਂ ਕਰੋ, ਨਹੀਂ ਤਾਂ ਉਹਤੋਂ ਪੁੱਛੋ। ਤੇ ਜੇ ਕਿਸੇ ਦੀ ਮਦਦ ਦੇ ਨਾਲ ਤੁਸੀਂ ਉਹਨੂੰ ਉਸ ਬੱਚੇ ਦੀ ਉਦਾਸੀ ਦੂਰ ਕਰ ਸਕਦੇ ਹੋ, ਯੂ ਕੈਨ ਮੇਕ ਹਿਮ ਹੈਪੀ, ਮੇਕ ਹਰ ਹੈਪੀ, ਸੋ ਤੁਸੀਂ ਉਹ ਵੀ ਜ਼ਰੂਰ ਕਰੋ, ਠੀਕ? ਤੁਸੀਂ ਬੁਲੀ ਹੋਣਾ ਵੀ ਨਹੀਂ ਤੇ ਬੁਲੀ ਕਰਨਾ ਵੀ ਨਹੀਂ। ਗੁਰੂ ਜੀ ਦਾ ਉਪਦੇਸ਼ ਹੈ ਕਿ ਨਾ ਕਿਸੇ ਤੋਂ ਡਰੋ ਤੇ ਨਾ ਹੀ ਡਰਾਓ, ਠੀਕ? ਸਾਡੇ ਨੌਵੇਂ ਪਾਤਸ਼ਾਹ ਕਹਿੰਦੇ, ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤ ਆਨ। ਸੋ ਅਸੀਂ ਨਾ ਕਿਸੇ ਤੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਹੈ। ਜਿਸ ਤਰ੍ਹਾਂ ਦਾ ਵੀ ਕੋਈ ਹੈ, ਜੋ ਜਿਸ ਤਰ੍ਹਾਂ ਦਾ ਵੀ ਕੋਈ ਦਿਖਦਾ ਹੈ, ਉਸੇ ਤਰ੍ਹਾਂ ਉਹਨੂੰ ਐਕਸੈਪਟ ਕਰਨਾ, ਉਹਦਾ ਸਤਿਕਾਰ ਕਰਨਾ, ਉਹਦੀ ਇੱਜ਼ਤ ਕਰਨੀ, ਉਹਨੂੰ ਪਿਆਰ ਕਰਨਾ, ਠੀਕ ਹੈ? ਸਗੋਂ ਸਾਰਿਆਂ ਨੂੰ ਆਪਣੇ ਦੋਸਤ ਬਣਾਓ। ਗੁਰੂ ਸਾਹਿਬ ਕਹਿੰਦੇ, ਅਸੀਂ ਨਾ ਕਿਸੇ ਤੋਂ ਡਰਨਾ ਤੇ ਨਾ ਡਰਾਉਣਾ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤਾਨ। ਸਗੋਂ ਅਸੀਂ ਸਾਰਿਆਂ ਨੂੰ ਆਪਣੇ ਦੋਸਤ ਬਣਾਉਣਾ, ਮਿੱਤਰ ਬਣਾਉਣਾ, ਫਰੈਂਡ ਬਣਾਉਣਾ ਆਪਣੇ। ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ। ਸੋ ਅਸੀਂ ਸਾਰਿਆਂ ਦੇ ਨਾਲ ਪਿਆਰ ਦੇ ਨਾਲ ਰਹਿਣਾ, ਇਹ ਸਾਡੇ ਗੁਰੂ ਸਾਹਿਬ ਦਾ ਸਾਨੂੰ ਉਪਦੇਸ਼ ਹੈ। ਹੁਣ ਬੱਚਿਓ, ਅਸੀਂ ਹਰ ਪਾਠ ਪੜ੍ਹ ਕੇ ਉਸ ਤੋਂ ਬਾਅਦ ਜਿਹੜੀ ਫੋਲੋ ਅਪ ਐਕਟੀਵਿਟੀਜ਼ ਹੁੰਦੀਆਂ ਉਹਨਾਂ ਨੂੰ ਅਸੀਂ ਕਰਦੇ ਹਾਂ, ਤਾਂ ਜੋ ਜਿਹੜਾ ਪਾਠ ਤੁਸੀਂ ਪੜ੍ਹਿਆ ਉਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਵੇ ਤੇ ਉਹ ਤੁਹਾਡੇ ਘਰ ਦੇ ਕੰਮ ਦੇ ਵਿੱਚ ਤੁਸੀਂ ਕਰਦੇ ਹੋ, ਠੀਕ ਹੈ? ਸੋਮਵਾਰ ਘਰ ਦਾ ਕੰਮ ਹੈਗਾ, ਤੁਸੀਂ ਪ੍ਰਸ਼ਨਾਂ ਦੇ ਉੱਤਰ ਲਿਖਣੇ ਹਨ, ਠੀਕ ਹੈ? ਸਕੂਲ ਵਿੱਚ ਬੁਲਿੰਗ ਹੋ ਰਹੀ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ, ਠੀਕ? ਤੁਹਾਡੇ ਕੋਲ ਤਿੰਨ ਚੋਇਸਿਸ ਨੇ, ਤਿੰਨ ਤੁਹਾਡੇ ਕੋਲ ਉੱਤਰ ਹਨ, ਇਹਨਾਂ ਵਿੱਚੋਂ ਤੁਸੀਂ ਇੱਕ ਸਹੀ ਵਾਲਾ ਉੱਤਰ ਲੱਭਣਾ ਹੈ। ਟੀਚਰ, ਪ੍ਰਿੰਸੀਪਲ ਅਤੇ ਮਾਂ ਬਾਪ ਨਾਲ ਗੱਲ ਕਰਨੀ ਚਾਹੀਦੀ ਹੈ, ਬੁਲੀ ਨੂੰ ਬੁਲੀ ਕਰਨਾ ਚਾਹੀਦਾ ਹੈ, ਜਾਂ ਫਿਰ ਟੀਚਰ, ਪ੍ਰਿੰਸੀਪਲ ਅਤੇ ਮਾਂ ਬਾਪ ਨਾਲ ਗੱਲ ਨਹੀਂ ਕਰਨੀ ਚਾਹੀਦੀ। ਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਪਤਾ ਕਿ ਇਹਦਾ ਉੱਤਰ ਕਿਹੜਾ ਹੈ, ਕਿਉਂਕਿ ਤੁਸੀਂ ਪਾਠ ਦੇ ਵਿੱਚ ਸਿੱਖਿਆ ਕਿ ਜੇ ਕੋਈ ਕਿਸੇ ਨੂੰ ਤੰਗ ਕਰਦਾ ਹੈ ਜਾਂ ਤੁਹਾਨੂੰ ਕੋਈ ਤੰਗ ਕਰਦਾ ਤੇ ਉਹਦਾ ਹੱਲ ਕੀ ਹੈਗਾ, ਤੁਸੀਂ ਆਪਣੇ ਕਿਸੇ ਵੱਡੇ ਦੇ ਨਾਲ ਸਕੂਲ ਦੇ ਵਿੱਚ ਜਾਂ ਘਰ ਦੇ ਵਿੱਚ ਗੱਲ ਕਰੋਗੇ, ਠੀਕ ਹੈ? ਸੋ ਤੁਸੀਂ ਇਹ 'ਚੋਂ ਆਂਸਰ ਲੱਭੋਗੇ, ਉੱਤਰ ਲੱਭੋਗੇ। ਤੁਸੀਂ ਆਪਣੀ ਕਲਾਸ ਦੇ ਬੱਚਿਆਂ ਨੂੰ ਕੀ ਗੱਲ ਸਮਝਾ ਸਕਦੇ ਹੋ? ਤੁਹਾਡੇ ਕੋਲ ਫਿਰ ਤਿੰਨ ਚੋਇਸਿਸ ਨੇ। ਤੁਸੀਂ ਬਹੁਤ ਵੱਖਰੇ ਹੋ, ਤੁਸੀਂ ਆਪਣੇ ਘਰ ਵਿੱਚ ਵੱਖਰੀ ਜ਼ਿੰਦਗੀ ਜਿਉਂਦੇ ਹੋ। ਤੁਸੀਂ ਬਹੁਤ ਵੱਖਰੇ ਨਹੀਂ ਹੋ, ਸਭ ਲੋਕਾਂ ਵਾਂਗ ਆਪਣੇ ਘਰ ਵਿੱਚ ਆਮ ਜ਼ਿੰਦਗੀ ਜਿਉਂਦੇ ਹੋ। ਤੁਸੀਂ ਬਹੁਤ ਵੱਖਰੇ ਨਹੀਂ ਹੋ, ਪਰ ਤੁਸੀਂ ਬਾਕੀ ਸਭ ਨਾਲੋਂ ਜ਼ਿਆਦਾ ਸਪੈਸ਼ਲ ਹੋ। ਸੋ ਤੁਸੀਂ ਇਹ ਦੇਖਣਾ ਕਿ ਸਾਨੂੰ ਕੀ ਕਹਿਣਾ ਚਾਹੀਦਾ, ਕੀ ਸਹੀ ਆਂਸਰ ਹੈਗਾ ਇਹਦੇ ਵਿੱਚ, ਠੀਕ ਹੈ? ਕਿਹੜੀ ਗੱਲ ਸੱਚ ਹੈ? ਕੋਈ ਬੱਚਾ ਕਿਸੇ ਨਾਲੋਂ ਘੱਟ ਹੈ, ਕੋਈ ਕਿਸੇ ਤੋਂ ਵੱਧ ਹੈ, ਸਭ ਇੱਕੋ ਜਿਹੇ ਹਨ। ਕੋਈ ਬੱਚਾ ਕਿਸੇ ਨਾਲੋਂ ਘੱਟ ਨਹੀਂ, ਕੋਈ ਕਿਸੇ ਤੋਂ ਵੱਧ ਨਹੀਂ, ਸਭ ਬਰਾਬਰ ਹਨ। ਕੋਈ ਬੱਚਾ ਕਿਸੇ ਨਾਲੋਂ ਘੱਟ ਨਹੀਂ, ਕੋਈ ਕਿਸੇ ਤੋਂ ਵੱਧ ਨਹੀਂ, ਸਭ ਸੋਹਣੇ ਹਨ। ਸੋ ਇਹਦੇ ਵਿੱਚੋਂ ਤੁਸੀਂ ਜਿਹੜਾ ਤੁਹਾਨੂੰ ਆਂਸਰ ਠੀਕ ਲੱਗਦਾ, ਸਟੇਟਮੈਂਟ ਜਿਹੜੀ ਟਰੂ ਲੱਗਦੀ ਹੈ, ਤੁਸੀਂ ਉਹਨੂੰ ਲਿਖੋਗੇ, ਠੀਕ ਹੈ? ਸੋ ਅੱਗੇ ਤੁਹਾਡਾ ਹੈਗਾ ਮੰਗਲਵਾਰ ਘਰ ਦਾ ਕੰਮ। ਸ਼ਬਦਾਂ ਨੂੰ ਉਹਨਾਂ ਦੇ ਮਤਲਬ ਨਾਲ ਜੋੜੋ। ਇਹ ਤੁਸੀਂ ਹਮੇਸ਼ਾ ਕਰਦੇ ਆਉਂਦੇ ਹੋ, ਪਿਛਲੇ ਪਾਠਾਂ ਵਿੱਚ ਵੀ ਤੁਸੀਂ ਇੱਧਰੋਂ
ਦੇਖੋਗੇ ਸ਼ਬਦ ਤੇ ਇਧਰ ਉਹਦੀ ਜਿਹੜੀ ਡੈਫੀਨੇਸ਼ਨ ਆ ਉਹਦਾ ਮੀਨਿੰਗ ਆ ਤੁਸੀਂ ਉਹਦੇ ਨਾਲ ਉਹਨੂੰ ਜੋੜੋਗੇ ਸੋ ਲੱਭਣਾ ਇਜ਼ ਟੂ ਫਾਈਂਡ ਜਿਸ ਤਰ੍ਹਾਂ ਇੱਥੇ ਤੁਸੀਂ ਦੇਖਿਆ ਠੀਕ ਹੈ ਸੋ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇਹ ਐਕਟੀਵਿਟੀ ਕਰਨੀ ਹੈਗੀ ਆ ਫਿਰ ਹੱਲ ਘੱਟ ਸਗੋਂ ਚਾਹੀਦਾ ਚਾਹੀਦੀ ਸੋ ਤੁਸੀਂ ਦੇਖੋਗੇ ਚਾਹੀਦਾ ਤੁਸੀਂ ਕਈ ਵਾਰੀ ਕਹਿੰਦੇ ਹੋਣੇ ਮੈਨੂੰ ਇਹ ਚੀਜ਼ ਚਾਹੀਦੀ ਹੈ ਰਾਈਟ ਆਈ ਵਾਂਟ ਦਿਸ ਇਹਦੇ ਮਤਲਬ ਇੱਕ ਹੈਗਾ ਕਿ ਵਟ ਵੀ ਸ਼ੁੱਡ ਡੂ ਸ਼ੁੱਡ ਐਂਡ ਅਦਰ ਮੀਨਿੰਗ ਇਜ਼ ਮੈਨੂੰ ਇਹ ਚੀਜ਼ ਚਾਹੀਦੀ ਹੈ ਆਈ ਵਾਂਟ ਦਿਸ ਔਰ ਆਈ ਨੀਡ ਦਿਸ ਰਾਈਟ ਸੋ ਇਹਦਾ ਦੋ ਮਤਲਬ ਨੇ ਇੱਥੇ ਤੇ ਤੁਸੀਂ ਇਹਨਾਂ ਨੂੰ ਧਿਆਨ 'ਚ ਰੱਖੋਗੇ ਕਿ ਤੁਸੀਂ ਕਿਵੇਂ ਵਰਤਣਾ ਹੈ ਠੀਕ ਹੈ ਸੋ ਘਟਾਉਣਾ ਵੱਧ ਉਪਦੇਸ਼ ਵਾਂਗ ਵਰਗੇ ਤਰ੍ਹਾਂ ਮੁਸ਼ਕਲ ਜੇਕਰ ਉਹ ਵੀ ਠੀਕ ਹੈ ਇਹ ਅਸੀਂ ਪਾਠ ਦੇ ਵਿੱਚ ਜਿਹੜੇ ਸ਼ਬਦ ਸਿੱਖੇ ਤੇ ਹੁਣ ਬੁੱਧਵਾਰ ਘਰ ਦਾ ਕੰਮ ਤੁਸੀਂ ਦੇਖੋਗੇ ਸੋ ਜਿਹੜਾ ਤੁਸੀਂ ਤੁਹਾਡੀ ਕਲਾਸ ਦੇ ਵਿੱਚ ਜੋ ਕੋਈ ਬੁਲਿੰਗ ਕਰਦਾ ਉਹਨੂੰ ਰਿਡਿਊਸ ਕਰਨ ਵਾਸਤੇ ਉਹਨੂੰ ਘੱਟ ਕਰਨ ਵਾਸਤੇ ਤੁਸੀਂ ਕੀ ਕਰ ਸਕਦੇ ਹੋ ਉਹ ਤੁਸੀਂ ਇਸ ਇੱਥੇ ਲਿਖੋਗੇ ਤੁਸੀਂ ਇੰਗਲਿਸ਼ ਵਿੱਚ ਵੀ ਲਿਖ ਸਕਦੇ ਹੋ ਠੀਕ ਹੈ ਤੇ ਪੰਜਾਬੀ ਵਿੱਚ ਵੀ ਲਿਖ ਸਕਦੇ ਹੋ ਵੀਰਵਾਰ ਘਰ ਦਾ ਕੰਮ ਇਹ ਹੈਗਾ ਕਾਪੀ ਗੁਰਮੁਖੀ ਨੰਬਰਸ ਐਂਡ ਪੰਜਾਬੀ ਵਰਡਸ ਇਨ ਦਾ ਟੇਬਲ ਬਿਲੋ ਸਮ ਨੰਬਰਸ ਕੈਨ ਵਰਡਸ ਕੈਨ ਬੀ ਰਿਟਨ ਇਨ ਡਿਫਰੈਂਟ ਵੇਜ਼ ਸੋ ਉਹ ਵੀ ਤੁਹਾਡੇ ਵਾਸਤੇ ਇੱਥੇ ਦਿੱਤੇ ਹੋਏ ਆ ਤੁਸੀਂ ਜਿਹੜਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹਨੂੰ ਅਡਾਪਟ ਕਰ ਸਕਦੇ ਹੋ ਉਹਨੂੰ ਲਿਖ ਸਕਦੇ ਹੋ ਕਿਉਂਕਿ ਪੰਜਾਬੀ ਦੇ ਵਿੱਚ ਅਸੀਂ ਕਈ ਸ਼ਬਦ ਹੈਗੇ ਜਿਨ੍ਹਾਂ ਨੂੰ ਅਸੀਂ ਦੋ ਚਾਰ ਤਿੰਨ ਸਪੈਲਿੰਗ ਹੁੰਦੇ ਆ ਉਹਦੇ ਠੀਕ ਹੈ ਇੱਕ ਤੋਂ ਜ਼ਿਆਦਾ ਹੁੰਦੇ ਆ ਮਤਲਬ ਉਹਨਾਂ ਦੇ ਸਪੈਲਿੰਗਸ ਉਹਨਾਂ ਦੇ ਸ਼ਬਦ ਜੋੜ ਵੱਖਰੀ ਵੱਖਰੀ ਤਰ੍ਹਾਂ ਨਾਲ ਲਿਖ ਸਕਦੇ ਆ ਤੇ ਵੱਖਰੀ ਵੱਖਰੀ ਤਰ੍ਹਾਂ ਨਾਲ ਕੁਝ ਸ਼ਬਦਾਂ ਨੂੰ ਜਿੱਦਾਂ ਪਹਿਲਾਂ ਗੱਲ ਕੀਤੀ ਸੀ ਉਹਨਾਂ ਨੂੰ ਵੱਖਰੇ ਤਰ੍ਹਾਂ ਯੂਜ਼ ਵੀ ਕਰ ਸਕਦੇ ਉਹਨਾਂ ਦਾ ਮੀਨਿੰਗ ਵੀ ਅਲੱਗ ਹੁੰਦਾ ਤੇ ਕਈ ਵਾਰੀ ਉਹਨਾਂ ਨੂੰ ਲਿਖਣ ਦਾ ਤਰੀਕਾ ਅਲੱਗ ਹੁੰਦਾ ਸੋ ਤੁਸੀਂ ਇਹਨਾਂ ਨੰਬਰਾਂ ਨੂੰ ਇੱਥੇ ਲਿਖੋਗੇ ਸੋ ਤੁਸੀਂ ਟਾਈਮਰ ਸੈੱਟ ਕਰਕੇ ਆਪਣਾ ਐਸੇ ਜਾਂ ਕਹਾਣੀ ਜਿਹੜੀ ਵੀ ਤੁਹਾਡਾ ਪਾਠ ਹੁੰਦਾ ਉਹਨੂੰ ਤੁਸੀਂ ਪੜ੍ਹਦੇ ਆ ਰਹੇ ਹੋ ਤਾਂ ਤੁਸੀਂ ਟਾਈਮਰ ਸੈੱਟ ਕਰਕੇ ਇਹ ਦੇਖਣਾ ਕਿ ਇਸ ਵਾਰੀ ਇਹ ਪਾਠ ਪੜ੍ਹਦਿਆਂ ਤੁਹਾਨੂੰ ਕਿੰਨਾ ਸਮਾਂ ਲੱਗਿਆ ਹਾਊ ਮੈਨੀ ਮਿਨਟਸ ਡਿਡ ਯੂ ਟੇਕ ਉਹ ਤੁਸੀਂ ਰਿਕਾਰਡ ਕਰਦੇ ਜਾਓ ਤੇ ਤੁਸੀਂ ਇਹ ਜ਼ਰੂਰ ਦੇਖਣਾ ਕਿ ਤੁਸੀਂ ਜਿਵੇਂ ਜਿਵੇਂ ਅੱਗੇ ਜਾ ਰਹੇ ਹੋ ਤੁਹਾਡਾ ਜਿਹੜੀ ਤੁਹਾਡੀ ਸਪੀਡ ਹੈਗੀ ਆ ਰਵਾਨਗੀ ਹੈਗੀ ਆ ਤੇ ਜਿਹੜੀ ਐਕੂਰੇਸੀ ਹੈਗੀ ਆ ਤੁਹਾਡੇ ਤੁਸੀਂ ਠੀਕ ਪੜ੍ਹ ਰਹੇ ਹੋ ਤੇ ਤੇਜ਼ ਪੜ੍ਹ ਰਹੇ ਹੋ ਠੀਕ ਹੈ ਇਹ ਤੁਹਾਡਾ ਗੋਲ ਹੋਣਾ ਚਾਹੀਦਾ ਤੇ ਮੈਂ ਇੱਥੇ ਹੀ ਬਸ ਕਰਦੀ ਹਾਂ ਇਸ ਪਾਠ ਦੇ ਨਾਲ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਬਹੁਤ ਮਿਹਨਤ ਕਰ ਰਹੇ ਹੋਗੇ ਤੇ ਬਹੁਤ ਅੱਛੀ ਤਰ੍ਹਾਂ ਸਿੱਖ ਰਹੇ ਹੋਗੇ ਬੱਚਿਓ ਮੈਂ ਫਤਿਹ ਬੁਲਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ